अगर आपने हमारे चैनल को सब्सक्राइब नहीं किया है तो इसे सब्सक्राइब कर लें। लोकसभा हलका बठिंडा के उम्मीदवार राजा विडिंग द्वारा आज नामजद की फार्म भरा गया, जिसे भरने के लिए खुद पंजाब के मुख्यमंत्री कैप्टन अमरिंदर सिंह, जिसके बाद मुख्यमंत्री द्वारा पत्रकार वार्ता की गई जानकारी देते हुए मुख्यमंत्री ने बताया कि इस लोगों का भारी समर्थन उनके साथ है और भारी वोटों से वह जीत को हासिल करेंगे। वहीं डेरा सिरसा के सवाल पर मुख्यमंत्री ने कुछ भी कहने से मना कर दिया। वहीं मुख्यमंत्री द्वारा विरोधियों पर भी जमकर निशाने साधे गए। तो आज ऐसे आया और मेरे छोटे भीर इन्हां दे कागज भरवा वास्ते ओकर कर के आए सुपर सर भाई साहब। और बस थोड़े मेरे वालों तो मैं थोड़ा जहा ही कहना है कि वाहगुरू करे बड़ी अच्छी रिपोर्ट्स आ रही ने सारे एरिया चो पंजाब तो राइट फ्रॉम गुरदासपुर टू पटियाला टू कल मैं फरीदकोट संगरूर से इधर अब बठिंडे है सवेरे मैं फतेहगढ़ साहब से और सो एवरीवेयर जो सामने शाम को रिपोर्ट आ रही ने बड़ी पॉजिटिव आ रही ने लोग बड़े तुड़े हुए ने। आई थिंक दो गल्लां ने, एक तो है जरा बरगाड़ी कोटकपूरा बैबर कला का इंसीडेंट है और बेरवी के इंसीडेंट ने 113 के करीब तो साढ़े गुरु ग्रंथ साहब के जो फाड़े से पांच जो अपने गीता के पन्ने फाड़े गए से कुरान शरीफ फाड़े गए से होली बाइबल का एक सी जरा फाड़े गया से सारिया गल् लोगों ने मन से कि कुछ गड़बड़ करवाना चाहते ने मजमा नहीं कोई लड़ाई करवाना चाहते हैं बिकॉज एवर सिंस ये खत्म होया केसिस असी सारे सॉल्व करते कोई वाकयात पंजाब के नहीं होया तो इट ऑब्वियसली पॉइंट्स फिंगर्स पॉइंट्स और वो लोग हम मेरा ख्याल इस गल को पछाड़ गए ने। तो एक तो ये सी एंड दैन ऑफकोर्स उन्हों की पास परफॉर्मेंस सारे जानते हैं और थोड़े इतने खास करके बठिंडे दिस कैंडीडेट जो उन्हों का है दिस कैंडीडेट आई हैव ऑलवेज कंसिडर्ड हर अ वेरी एरोगेंट लेडी हू वॉज नॉट विलिंग टू लिफ्ट अ फिंगर एक बार उंगल भी नहीं उठाई साढ़े पंजाब की मदद करने वास्ते। दो साल साड़ी सरकार में हो गए ने जो भी कोई कोई वाकयात होंगी सी सेंटर के नाल या तो कोई पैसे की लोड़ सी या कुछ कदे भी इस लड़की ने अपना कदम नहीं चुकया साढ़े मदद करने वास्ते। सो पंजाब की जो है वो सामने है एंड आई थिंक बठिंडे वाले उसको पहचान गए ने जो सानू अज रिपोर्टा दिखाई ने मनप्रीत जी ने और राजा जी ने और सर जटाना साहब कितने ने आ बैठे आ प्रेजिडेंट इन्होंने बड़ी पॉजिटिव दसिया ने और वाहगुरू करे असं सीट को बड़ी चंगी तरह कढ़ के लगा। आई हैव गिवन आई हैव टोल्ड राजा वड़िंग जी कि जो चाहे मैं दो दिन बठिंडे को दूँ दो दिन फिरोजपुर को दूँ दो पटियाले का है ही एंड दो दिन इन गुरदासपुर एंड द रेस्ट ऑफ डेज वन डे जिते जैसे वो बुलाना चाहते हैं तो वो बुला दें लेट अस नाउ इन पंजाब बड़े चंगे तरीके एक तो नैशनल है दिस इज़ अ नैशनल इलेक्शन तो इट इज़ इंपोर्टेंट कि असी जिन्हें कैंडीडेट भेजे है साढ़े पार्टी को टू मेक अ गवर्नमेंट रिपोर्ट्स आर कमिंग वेरी गुड फ्रॉम द कंट्री लास्ट टू इंसीडेंट्स जोड़े हुए ने इलेक्शन हुई ने दे हैव शोन द ट्रेंड वेर द बीजेपी इज़ गोइंग डाउन एंड द कांग्रेस पार्टी इज कमिंग अप and this is the trend which is now being projected by television channels and on radio par dekhde hain so it looks ke national basis par ye chila hai and punjab de vich naturally sade vaste bada important hai mera ta target hai 13 seats mission 13 is our target and that is what we will achieve hum tusi dasso ji sir You know, if you take the facts and figures out, which our finance minister has, the referendum on Punjab, they are not saying this is. They are saying, "Aap Sukhbir Badal road boli jaane ke Amrinder Singh chhoot bol raha si, ye Gutka saab hath ch leke, ek baar Gutka saab mein hath leke, Talwandi saabo wale karke, main pata nahi Bathinde aise bol raha si, Rampura Pura somewhere,
ਉਧਰ ਵੱਲ ਤਲਵੰਡੀ ਵੱਲੋਂ ਕਰਕੇ ਮੈਂ ਕਿਹਾ ਸੀ ਕਿ ਮੈਂ 100 ਖਾਂਦਿਆਂ ਕਿ 4 ਹਫ਼ਤਿਆਂ 'ਚ ਨਸ਼ਿਆਂ ਦਾ ਲੱਕ ਤੋੜ ਦਾਂਗੇ। ਅੱਜ 26,000 ਬੰਦੇ ਮੇਰੇ ਜੇਲ੍ਹ 'ਚ ਨੇ ਔਨ ਦਿਸ ਇਸ਼ੂ। ਅੱਜ ਸਾਡੇ ਜਿਹੜਾ ਨਸ਼ੇ ਮਿਲਦੇ ਸੀ ਬਾਜ਼ਾਰ ਦੇ ਵਿੱਚ 5 ਗੁਣਾ ਜ਼ਿਆਦਾ ਦੀ ਕੀਮਤ ਹੋ ਗਈ ਹੈ। ਇਟ ਸ਼ੋਜ਼ ਕਿ ਸ਼ੋਰਟੇਜ ਹੈ ਉਸਦੀ। 4 ਲੱਖ ਬੱਚੇ ਵੀ ਹੈਵ ਗੋਟ ਦ ਫੁੱਟ ਪ੍ਰਿੰਟ ਇਨ ਦੀਜ਼ ਸਾਡੇ ਸੈਂਟਰਸ, ਜਿਹੜੇ ਸੈਂਟਰਸ ਨੇ ਅਸੀਂ ਬਣਾਏ ਹੋਏ ਫੋਰ ਡੀ ਐਡਿਕਸ਼ਨ ਸੈਂਟਰਸ, ਉਹ ਇਟਸ ਕਲੀਨਿਕ ਸਾਡੇ ਚੱਲ ਪਏ ਨੇ। ਵੀ ਹੈਵ ਗੋਟ ਅ ਬੜੀ ਪ੍ਰੋਗਰਾਮ ਜੋ ਚੱਲਿਆ, ਸਾਰੇ ਕੁਛ ਦਾ ਅਸਰ ਬੜਾ ਮੇਜਰ ਪੈ ਰਿਹਾ। ਇਹਦਾ ਮਤਲਬ ਇਹ ਨਹੀਂ ਕਿ ਖਤਮ ਹੋ ਗਈ, ਬਟ ਸਰਟਨਲੀ ਦੇਟ ਇਜ਼ ਅੰਡਰਗਰਾਊਂਡ। ਵੀ ਹੈਵ ਨਾਓ ਗੋਟ 100 ਕਿਲੋਜ਼ ਵਿਚ ਵਾਜ਼ ਕਮਿੰਗ ਫਰੋਮ ਕਾਂਡਲਾ, ਕਾਂਡਲੇ ਦੇ ਵਿੱਚੋਂ ਕਿੱਥੋਂ, ਗੁਜਰਾਤ ਤੋਂ ਅੰਮ੍ਰਿਤਸਰ ਲਿਆ ਰਹੇ ਸੀ। ਇੱਥੇ 30 ਕਿਲੋਗ੍ਰਾਮ ਊੜੀ, ਜਿੱਥੇ ਸਭ ਤੋਂ ਜ਼ਿਆਦਾ ਸਿਕਿਉਰਿਟੀ ਉੱਥੇ ਹੈ, ਉੱਥੋਂ 30 ਕਿਲੋਗ੍ਰਾਮ ਉੱਥੋਂ ਅੰਮ੍ਰਿਤਸਰ ਵਾਸਤੇ ਰਵਾਨਾ ਹੋ ਗਈ ਸੀ, ਰਸਤੇ 'ਚ ਕਸ਼ਮੀਰ ਪੁਲਿਸ ਨੇ ਪਕੜ ਲਿਆ। ਵਿਚ ਮੀਨਸ ਇਟ ਇਜ਼ ਅਟੈਂਪਟਸ ਆਰ ਬੀਂਗ ਮੇਡ, ਔਰ ਇਹ ਅਟੈਂਪਟਸ ਹੈ ISI ਦੇ ਅਟੈਂਪਟਸ ਟੂ ਡੀ ਸਾਡੀ ਯੂਥ ਨੂੰ ਖਤਮ ਕਰਨ ਵਾਸਤੇ। ਦਿਸ ਇਜ਼ ਅ ਕਲੀਅਰ ਕੇਸ ਆਫ ਦ ਵਰਕਿੰਗ ਵਿਦ ਦੀ ਡਰੱਗ ਮਾਫੀਆ ਕਿ ਪੰਜਾਬ ਦੇ ਵਿੱਚ ਬੱਚਿਆਂ ਨੂੰ ਖਤਮ ਕਰ ਦਿੰਦੇ ਸੀ। ਕਿਆ ਚੀਜ਼, 153 ਕਰੋੜ ਤਾਂ ਕੁਛ ਵੀ ਨਹੀਂ ਹੈ ਜਿਹੜੀ ਅਸੀਂ ਰਿਕਵਰ ਕੀਤੀਆਂ। ਵੀ ਹੈਵ ਰਿਕਵਰਡ ਓਵਰ 580 ਕਿਲੋਗ੍ਰਾਮ ਆਫ ਹੈਰੋਇਨ ਅਲੋਨ, ਹੋਰ ਚੀਜ਼ਾਂ ਨੂੰ ਛੱਡੋ ਤੁਸੀਂ, ਐਂਡ ਦੈਟ ਕਮਸ ਟੂ ਮੈਨੀ 1,000 ਕਰੋੜ। ਇਸ ਤਰੀਕੇ ਦਾ ਮਾਰਕੀਟ ਪ੍ਰਾਈਸ ਜੋ ਹੈ ਮਿਸਟਰ ਬਾਦਲ ਕੈਨ ਟੇਕ ਐਕਸੈਪਸ਼ਨ ਟੂ ਐਨੀਥਿੰਗ ਹੀ ਵਿਸ਼ਸ, ਬਾਜਵਾ ਹੈਜ਼ ਨਾਟ ਟੇਕਨ ਐਕਸੈਪਸ਼ਨ, ਹੀ ਹੈਜ਼ ਗਿਵਨ ਅ ਸਟੇਟਮੈਂਟ। ਆਈ ਹੈਵ ਸੀਨ ਹਿਸ ਟਵੀਟ, ਆਈ ਹੈਵ ਸੀਨ ਇਟਸ ਕਮ ਇਨ ਸਮ ਅਖਬਾਰ ਦੇ ਵਿੱਚ ਵੀ ਆਇਆ ਹੈ। ਉਹ ਕਹਿੰਦੇ ਸੀ ਦ ਹੋਲ ਪਾਰਟੀ ਸ਼ੁੱਡ ਬੀ ਰਿਸਪੋਂਸੀਬਲ, ਆਫ ਕੋਰਸ ਇਟ ਇਜ਼ ਆਰ ਰਿਸਪੋਂਸੀਬਿਲਟੀ, ਸਾਡੀ ਪੂਰੀ ਪਾਰਟੀ ਦੀ ਸਾਡੀ ਜ਼ਿੰਮੇਵਾਰੀ ਹੈ। ਲੇਕਿਨ ਆਈ ਰਿਪੀਟ, ਵੀ ਵਿਲ ਵਾਚ ਦੋਜ਼ ਕੈਨ MLAs ਐਂਡ ਦੋਜ਼ ਮਿਨਿਸਟਰਸ ਹੂ ਆਰ ਟੂਡੇ ਫਾਈਟਿੰਗ ਦਿਸ ਬੈਟਲ, ਐਂਡ ਦੇਅਰ ਸੀਟਸ ਦੇ ਮਸਟ ਵਿਨ, ਆਫਟਰ ਆਲ ਦੇ ਆਰ ਸੀਨੀਅਰ ਪੀਪਲ, ਐਂਡ ਇਫ ਸੀਨੀਅਰ ਪੀਪਲ ਕਾਂਟ ਵਿਨ, ਹਾਊ ਡੂ ਯੂ ਐਕਸਪੈਕਟ ਜੂਨੀਅਰ ਪੀਪਲ ਟੂ ਵਿਨ। ਸੀਐਮ ਸਰ, ਇੱਕ ਡੇਰੇ ਤੇ ਕੀ ਰਹੂਗਾ, ਡੇਰਾ ਫੋਲੋਅਰ ਨਹੀਂ ਕੀਤਾ ਹੈ ਨਿਆਇਰ ਕੇ ਕਾਂਗਰਸ ਪਾਰਟੀ ਦਾ ਕੀ ਸਟੈਂਡ ਰਹੇਗਾ? ਮੈਨੂੰ ਨਹੀਂ ਪਤਾ, ਇਹਨਾਂ ਨੂੰ ਵੀ ਆ ਸਰ। ਆਪਾਂ ਇਸ ਮੁੱਦੇ ਤੇ ਬਾਦਲ ਪਰਿਵਾਰ ਨੂੰ ਦੋਸ਼ੀ ਕਹਿ ਰਹੇ ਹਾਂ ਬੇਅਦਬੀ ਘਟਨਾਵਾਂ ਦੀ, ਪਰ ਸੌਦਾ ਜਿਹੜਾ ਡੇਰਾ ਹੈ ਉਸ ਪ੍ਰਤੀ ਨਰਮ ਕਿਉਂ ਹੈ ਸਰਕਾਰ? ਨਰਮ ਕੌਣ ਨਰਮ ਹੈ ਸਰ? ਜਿਵੇਂ ਉਹਨਾਂ ਦੀਆਂ ਨਾਮ ਚਰਚਾਵਾਂ ਵੀ ਖੁੱਲ ਕੇ ਹੋ ਰਹੀਆਂ ਹਨ। ਵੀ ਡੋ ਨਾਟ ਇੰਟਰਫੇਅਰ, ਅਸੀਂ ਕੋਈ ਧਾਰਮਿਕ ਗੱਲਾਂ ਤੇ ਅਸੀਂ ਦਖਲ ਨਹੀਂ ਕਰਦੇ, ਨਾ ਅਸੀਂ ਕੋਈ ਕ੍ਰਿਸਚੀਅਨ, ਨਾ ਕੋਈ ਮੁਸਲਿਮ, ਨਾ ਕੋਈ ਸਿੱਖ, ਨਾ ਕੋਈ ਐਨੀ ਅਦਰ। ਦੀਜ਼ ਆਰ ਜਿੱਥੇ ਕਿਸੇ ਨੇ ਕੋਈ ਨਾਮ ਦਾ ਅਭਿਆਸ ਡੇਰਾ ਹੋਇਆ ਜਾਂ ਜੋੜਾ ਹੋਇਆ, ਜਿਹੜਾ ਆਪਣੇ ਨਾਮ ਚਰਚਾ ਕਰਨਾ ਚਾਹੁੰਦੇ ਨੇ ਕਰਨ। ਦਿਸ ਇਜ਼ ਅ ਫਰੀ ਕੰਟਰੀ, ਆਰ ਕੋਨਸਟੀਟਿਊਸ਼ਨ ਪਰਮਿਟਿਡ, ਐਂਡ ਇਨ ਅ ਫਰੀ ਕੰਟਰੀ ਵੀ ਕੈਨੋਟ ਇੰਟਰਫੇਅਰ ਇਨ ਦੀਜ਼ ਮੈਟਰਸ। ਅਕਾਲੀ ਕਰਦੇ ਨੇ ਪਰ ਅਸੀਂ ਨਹੀਂ ਕਰਦੇ। ਕਿਹੜੀ ਗੱਲ ਹੈ, ਮੈਨੂੰ ਪਤਾ ਨਹੀਂ ਕਿ ਤੁਸੀਂ ਕਹਿ ਰਹੇ ਹੋ। ਮੈਂ ਹੁਣੇ ਤਾਂ ਇਹ ਗੱਲ ਕੀਤੀ ਹੈ ਕਿ ਜਿਹੜੇ ਬੰਦੇ ਸਾਡੇ ਸੀਨੀਅਰ ਨੇ, ਦੇ ਮਸਟ ਬੀ ਹੈਲਡ ਅਕਾਊਂਟੇਬਲ ਬਾਈ ਦੀ ਪਾਰਟੀ, ਕਿ ਤੁਸੀਂ ਮਿਨਿਸਟਰ ਬਣੇ ਹੋ, ਤੁਸੀਂ MLA ਬਣੇ ਹੋ, ਤੁਸੀਂ ਇਟ ਇਜ਼ ਯੋਰ ਡਿਊਟੀ ਕਿ ਤੁਸੀਂ ਗਰਾਊਂਡ ਲੈਵਲ 'ਤੇ ਆਪਣੀ ਜਿੱਤ ਪ੍ਰਾਪਤ ਕਰੋ। ਦੈਟ ਇਜ਼ ਵਾਟ ਵੀ ਆਰ ਸੇਇੰਗ। ਉਹ ਇਨਵੈਸਟੀਗੇਸ਼ਨ ਹੁਣ ਸਿਰੇ ਪਹੁੰਚ ਗਈ ਹੈ। ਇਨਵੈਸਟੀਗੇਸ਼ਨ ਇਜ਼ ਗੋਇੰਗ ਔਨ, ਡੋਂਟ ਆਸਕ ਮੀ ਟੂ ਕਮੈਂਟ ਔਨ ਐਨੀ ਇਨਵੈਸਟੀਗੇਸ਼ਨ, ਲੇਕਿਨ ਵੀ ਹੈਵ ਰੀਚ, ਦੇ ਆਲਰੇਡੀ ਦੀਜ਼ ਆਰ ਪੁਆਇੰਟਡ ਇਨ ਦ ਡਾਇਰੈਕਸ਼ਨ, ਲੈਟ ਦੀ ਇਨਵੈਸਟੀਗੇਸ਼ਨ ਟੀਮ ਔਰ SIT ਫਿਨਿਸ਼ ਇਟਸ ਜੋਬ। ਅਗਰ ਉਹ ਜੋਬ ਉਹ ਫਿਨਿਸ਼ ਕਰ ਰਹੇ ਨੇ ਚਲਾ ਰਹੇ ਨੇ ਔਰ ਅਸੀਂ ਇੰਟਰਫੇਅਰ ਕਰੀਏ, ਫਿਰ ਉਹਨਾਂ ਦੀ ਇੰਟਰਫੇਅਰੈਂਸ ਹੋ ਜਾਏਗਾ। ਸੇਮ ਇਜ਼ ਦੀ SIT ਆਫ ਦਿਸ, ਲੈਟ ਮੀ ਕਮ ਬੈਕ ਟੂ ਦਿਸ, ਆਫ ਦਿਸ ਬਰਗਾੜੀ ਐਂਡ ਔਲ SIT। ਬਾਦਲ ਹੈਡ ਨੋ ਬਿਜ਼ਨਸ ਟੂ ਇੰਟਰਵੀਨ, ਹੀ ਹੈਜ਼ ਟੇਕਨ ਦਿਸ ਇਸ਼ੂ ਅਪ ਵਿਦ ਇਲੈਕਸ਼ਨ ਕਮਿਸ਼ਨ। ਇਲੈਕਸ਼ਨ ਕਮਿਸ਼ਨ ਹੈਡ ਨੋ ਬਿਜ਼ਨਸ ਟੂ ਇੰਟਰਵੀਨ ਇਨ ਅ ਮਰਡਰ ਕੇਸ, ਇਵਨ ਅ ਕੋਰਟ ਕੈਨੋਟ ਇੰਟਰਵੀਨ। ਜਿੱਥੇ ਤਾਂ ਤੁਸੀਂ ਕਹਿ ਸਕਦੇ ਹੋ ਅਫਸਰ ਨੂੰ ਕਿ ਤੁਸੀਂ ਪੋਲੀਟੀਕਲ ਕੋਈ ਬਿਆਨ ਨਹੀਂ ਦੇਣਾ ਜਾਂ ਕੋਈ ਬਿਆਨ ਹੀ ਨਹੀਂ ਦੇਣਾ, ਬਟ ਇਹ ਨਹੀਂ ਕਰ ਸਕਦੇ ਕਿ ਜੋ ਮਰਡਰ 302 ਦਾ ਇਨਵੈਸਟੀਗੇਸ਼ਨ ਚੱਲ ਰਿਹਾ ਤੁਸੀਂ ਰੋਕ ਦਿਓ। ਵਾਟ ਪਾਵਰਸ ਦੇ ਇਲੈਕਸ਼ਨ ਕਮਿਸ਼ਨ ਹੈ ਫਾਰ ਦਿਸ? ਨੋ ਕੈਪਟਨ ਸਾਹਿਬ, ਇਨ ਦਾ ਅਰਲੀਅਰ ਲੈਕਚਰ ਦੇਅਰ ਯੂਜ਼ ਟੂ ਬੀ ਫਰੇਜ਼ ਬਿਜਲੀ ਪਾਣੀ ਸੜਕ,
lot has been done on this count. Kehda ji? Bijli, Pani, Sadak. There has been a big demand during the previous elections, long back. We have 62,000 kilometers of link roads. This year we are finishing 34,000 kilometers. The Lal Singh Mandi Board has finished 34. This year, which is now started, baki 3,000 se complete kar denge hai. 64,000 by this next financial year, by next March will be over. Sadka de. Pani da masla sada chal rahe hai. We are bringing in, firstly for 5 cities, Bathinda, Patiala, Ludhiana, Jalandhar aur Amritsar. Othe se nadiyan da pani le aa rahe hai. Because we do not have subsoil water, town bada kharab ho gaya, and we do not have enough. So initially, World Bank has given us for 2 cities the money, and Asia Development Bank has given us the money. These 5 cities, there are 3 being given, initially. No, but total, the three districts are all. Ehi ka rahe hain 4800 crore is they have approved on that. It's a water project, sir. Water from the water, drinking water. ਮੈਨੂੰ ਹਟਾਉਣ ਵਾਸਤੇ ਕੌਣ ਹਟਾ ਰਹੇ ਲੰਬੋਣ ਵਾਸਤੇ ਲੰਬੋਣ ਵਾਸਤੇ ਉਹ ਬਈ ਇਹ ਬੜੀ ਕਲੀਅਰ ਗੱਲ ਹੈ ਕਿ ਐਸ ਆਈ ਟੀ ਜਿਹੜੀ ਬਣਾਈ ਗਈ ਹੈ ਦੈਟ ਇਜ਼ ਟੂ ਇਨਵੈਸਟੀਗੇਟ ਬਰਕੋਟ ਪੂਰਾ ਬਰਗਾੜੀ ਔਰ ਬੈਬਰ ਕਰਾ ਔਰ ਬਰਬਤ ਜਿਹੜੀ ਇੱਥੇ ਬੇਅਦਬੀਆਂ ਹੋਈਆਂ ਨੇ ਇਹਦਾ ਦੈਟ ਸਿੱਟ ਇਜ਼ ਹੁਣ ਆਪਣਾ ਕੰਮ ਕਰ ਰਹੀ ਹੈ ਮੇਰਾ ਤਾਂ ਸਿੱਟ ਦਾ ਕਹਿਣ ਦਾ ਇੱਕੋ ਹੀ ਹੈ ਕਿ ਵਾਇਲ ਦ ਸਿਟ ਇਜ਼ ਔਨ ਵਾਇਲ ਦ ਇਨਵੈਸਟੀਗੇਸ਼ਨ ਇਜ਼ ਔਨ ਯੂ ਕੈਨੋਟ ਸਟੋਪ ਵਨ ਆਫਸਰ ਫਰੋਮ ਇਨਵੈਸਟੀਗੇਟਿੰਗ ਇਟ ਇਜ਼ ਨੋਟ ਇਨ ਦੀ ਕੋਨਸਟੀਟਿਊਸ਼ਨ ਆਫ ਦਿਸ ਕੰਟਰੀ ਔਰ ਦ ਲਾਅ ਆਫ ਦਿਸ ਕੰਟਰੀ ਯੂ ਟੈਲ ਮੀ ਡਸ ਐਨੀ ਕਮਿਊਨਿਟੀ ਹਿੰਦੂ ਕਮਿਊਨਿਟੀ ਜਾਂ ਸਿੱਖ ਕਮਿਊਨਿਟੀ ਜਾਂ ਕ੍ਰਿਸਚਨ ਕਮਿਊਨਿਟੀ ਜਾਂ ਮੁਸਲਿਮ ਕਮਿਊਨਿਟੀ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੇ ਗ੍ਰੰਥਾਂ ਨਾਲ ਕੀ ਹੋਇਆ ਸਾਰੇ ਬੰਦੇ ਇਕੱਲੇ ਤਾਂ ਜਿਹੜੀ ਚਰਚਾ ਹੁੰਦੀ ਹੈ ਪਿੰਡਾਂ ਨੂੰ ਸਾਰਿਆਂ ਨੂੰ ਪਤਾ ਵਾਟ ਅਮਰਿੰਦਰ ਸਿੰਘ ਡਜ਼ਨਟ ਹੈਵ ਟੂ ਟੈਲ ਪੀਪਲ ਉਹਦਾ ਲੋਕਾਂ ਨੂੰ ਲੋਕ ਤਾਂ ਸਾਨੂੰ ਦੱਸਦੇ ਆ ਕਿ ਕੀ ਕਦਮ ਚੱਕ ਰਹੇ ਹੋ ਜੀ ਕਦੋਂ ਫੜ ਕੇ ਅੰਦਰ ਕਰ ਰਹੇ ਹੋ ਜੀ ਆ ਮੈਨੂੰ ਪੁੱਛੀ ਜਾਂਦੇ ਨੇ ਲੋਕ ਜੀ ਦੀਜ਼ ਆਰ ਦ ਥਿੰਗਸ ਦੈਟ ਆਰ ਹੈਪਨਿੰਗ ਸੋ ਬਟ ਵੀ ਆਰ ਗੋਇੰਗ ਟੂ ਅਲਾਉ ਦ ਲਾਅ ਟੂ ਟੇਕ ਇਟਸ ਓਨ ਕੋਰਸ ਦ ਲਾਅ ਦ ਐਸ ਆਈ ਟੀ ਵਿਲ ਪਲੇਸ ਦਿਸ ਕੇਸ ਇਨ ਫਰੰਟ ਆਫ ਦ ਕੋਰਟ ਵੈਨ ਦੇ ਆਰ ਰੈਡੀ ਐਂਡ ਦ ਕੋਰਟ ਵਿਲ ਟੇਕ ਇਟ ਸੀ ਲਾਸਟ ਈਅਰ ਵੀ ਮੈਂ ਤੁਹਾਨੂੰ ਕਹਾਂ ਮੈਂ ਬਾਦਲ ਨੂੰ ਉੱਪਰ ਨਹੀਂ ਪੜ੍ਹਿਆ ਸੀ ਜਦੋਂ ਇਹ ਬਾਦਲ ਔਰ ਉਹਦਾ ਲੜਕਾ ਅੰਦਰ ਗਏ ਸੀ ਜੇਲ੍ਹ 'ਚ ਇਟ ਵਾਜ਼ ਦ ਕੋਰਟ ਇਹ ਕੋਰਟ ਦੇ ਵਿੱਚ ਗਿਆ ਸੀ ਕੇਸ ਔਰ ਉਹਨਾਂ ਦਾ ਵਕੀਲ ਮਿਸਟਰ ਮੱਤੇਵਾਲ ਪਹੁੰਚਿਆ ਨਹੀਂ ਤਾਂ ਜੱਜ ਨੇ ਅੰਦਰ ਭੇਜ ਦਿੱਤੀ ਸੋ ਡੋਂਟ ਥਿੰਕ ਦੈਟ ਆਈ ਡੂ ਨੋਟ ਬਿਲੀਵ ਇਨ ਬ੍ਰੇਕਿੰਗ ਦ ਲਾਅ ਆਈ ਡੂ ਨੋਟ ਬਿਲੀਵ ਇਨ ਬ੍ਰੇਕਿੰਗ ਦ ਕੋਨਸਟੀਟਿਊਸ਼ਨ ਕੋਨਸਟੀਟਿਊਸ਼ਨਲੀ ਔਰ ਲੀਗਲੀ ਜੋ ਹੋਏ ਉਹ ਅਸੀਂ ਪੂਰਾ ਸਪੋਰਟ ਕਰਾਂਗੇ ਕਿਆ ਜੀ ਅੱਛਾ ਤੁਹਾਨੂੰ ਕਹਿ ਦੋ ਬੜੀ ਹਾਰਾਂਗੇ ਨਾ ਉਹ ਲੱਡੂ ਭੇਜਾਂਗੇ ਅਗਰ ਆਪਨੇ ਹਮਾਰੇ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਆ ਹੈ ਤੋ ਇਸੇ ਸਬਸਕ੍ਰਾਈਬ ਕਰ ਲੇਂ